اللہ جل شانہ دی اور رحمت لارے کتاب قرآن مجید فرقان حمید بیسواں پارہ سورۃ النمل ایک آیت کریمہ 62 نمبر احباب دے گوش گزار کیتی گئی۔ اس آیت کریمہ دی روشنی چ اج دے خطبہ جمعۃ المبارک دے اندر انتہائی زیادہ اختصار دے نال احباب دے سامنے چند باتاں موجودہ عالمی حالات دے تناظر دے پیش نظر کہ مشکلات آندیاں نے تے انہاں نوں دور کرن والا کون ہے۔ حضرات، انسانی زندگی مختلف حالات دا مجموعہ ہے، صدا تو گمی نہیں رہندی، صدا چھامی نہیں رہندی، صدا خوشیاں بھی نہیں رہندیاں تے صدا غمیاں بھی نہیں رہندیاں، صدا سردی نہیں تے ہمیشہ واسطے گرمی بھی نہیں رہندی۔ اے حالات دا ہیر پھیر، موسم دا تغیر و تبدل، رات دا جانا، دن دا آنا، دن دا چلے جانا، رات دا آ جانا، ستاریاں دا چمکنا، ٹمٹمانا، آسمان تے آفتاب و مہتاب دا چمکنا، اے ساری جتنیاں بھی چیزاں نے اللہ نے اپنی قدرت دیاں نشانیاں بنائیاں نے۔ تو جو حالات اس وقت دنیا کے بن چکے نے، اللہ کریم سب سارے کو اپنی حفظ و امان چ رکھے، اللہ ایمان تے عمل تے استقامت اور ثابت قدمی نصیب فرمائے، اور ان حالات کی روح اندر بہ کے اللہ سانو صحیح معنی دے اندر وہی کردار ادا کرنے کی توفیق دے وے جڑا ان حالات چ اللہ نو کردار اور عمل پسند ہے۔ حضرات، بڑیاں گلاں نے، بے شمار باتاں نے، قرآن پڑھیا پیا ہے، بے شمار مثالاں نے، لیکن وقت نہیں کہ میں ساریاں احباب دے سامنے رکھاں۔ اج دے جمعے دا خلاصہ اور کل گفتگو دا عنوان ہے مشکل کشا کون ہے، بگڑیاں بنان والا کون ہے، رات نو لیاؤن والا کون ہے، دن دے اجالیاں نو جناب روشنیاں اور جلا بخشن والا کون ہے۔ جدوں ان ساری چیزاں دا مالک میرا اللہ اللہ ذل جلال ہے تے بندیاں نال تے اللہ نو پیار ہی بڑا ہے، محبت ہی بڑی ہے، اللہ تے کدے بھی نہیں چاہندا میرے بندے مشکل پریشانیاں تے رہن، بلکہ اللہ کہندا میرے بندے اگر تیرے تے مشکل مصیبت اوکھیاں گھڑیاں مشکل حالات آ جان تو مینو پکار کے ویکھ، میں تیری مشکل حل نہ کرا تے مینو عرش والا رحمان کون بنے گا۔ حضرات، اے دلا ظاہر پھیرے، اے حالات آندے جاندے رہنے، اج وباواں نے، بیماریاں نے، اللہ دور کرے گا، اللہ دور فرمائے گا۔ اللہ ذل جلال و اکرام نے قرآن پاک اندر اس بات کا تذکرہ کردیا فرمایا، اللہ پاک نے قرآن پاک اندر اپنی توحید دیا مثالاں، اپنی وحدانیت، اپنی توحید، اپنی یکتائی، اپنی ذات واحد دیاں مثالاں بیان کر دیا فرمایا، اے کائنات دے لوگو، امن یجیب المضطر اذا
ਅਦਾ ਕਰ ਦੇਵੇ, ਜਿੱਥੇ ਚਾਹੇ ਉਹ ਬੇਟੇ ਅਦਾ ਕਰ ਦੇਵੇ, ਜਿੱਥੇ ਚਾਹੇ ਮੇਰਾ ਮਾਲਕ ਕੁਝ ਵੀ ਅਦਾ ਨਾ ਕਰਕੇ ਆਪਣੀਆਂ ਕੁਦਰਤਾਂ ਦੇ ਜੋਹਰ ਤੇ ਆਪਣੀਆਂ ਕੁਦਰਤੀਆਂ ਦੀਆਂ ਨਿਸ਼ਾਨੀਆਂ ਦਿਖਾ ਦੇਵੇ। ਇਸ ਵਾਸਤੇ ਮੁਸਲਮਾਨ ਨੂੰ ਗੌਰ ਕਰ ਲੈਣਾ, ਤਵੱਜੋ ਕਰ ਲੈਣਾ ਨਾਲ, ਕਿਉਂਕਿ ਅੱਲਾਹ ਪਾਕ ਦਾ ਕੁਰਾਨ ਕੀ ਕਹਿ ਰਿਹਾ? ਅੱਲਾਹ ਪਾਕ ਦਾ ਕੁਰਾਨ ਛਵੀਆਂ ਪਾਰਾ ਸੂਰੇ ਆਕਾਫ, ਸੂਰੇ ਆਕਾਫ ਦੇ ਅੰਦਰ ਛਵੀਆਂ ਪਾਰੇ ਦੇ ਅੰਦਰ ਅੱਲਾਹ ਪਾਕ ਨੇ ਪੰਜ ਨੰਬਰ ਤੰਦਰੇ ਮਸਲਾ ਬਿਆਨ ਫਰਮਾਏ। ਅੱਲਾਹ ਨੇ ਫਰਮਾਇਆ, ਜਿਹੜੇ ਲੋਕ ਹਾਲਾਤ ਤੋਂ ਡਰ ਕੇ, ਹਾਲਾਤ ਕੋਲੋਂ ਖੌਫ ਖਾ ਕੇ ਇੱਧਰ ਤੋਂ ਉੱਧਰ ਦੇ ਐਰੇ ਕਾਰਿਆਂ ਦਾ ਰਸਤਾ ਤਲਾਸ਼ ਕਰਦੇ ਨੇ, ਮੇਰਾ ਘਰ ਛੱਡ ਕੇ ਹੋਰ ਕਿਸੇ ਦਾ ਮੁੰਡਾ ਫੜਕਾਉਣ ਦੀਆਂ ਕੋਸ਼ਿਸ਼ਾਂ ਕਰਦੇ, ਮੇਰੇ ਕੋਲੋਂ ਛੱਡ ਕੇ ਕਿਸੇ ਹੋਰ ਕੋਲੋਂ ਮੰਗਣ ਦੀਆਂ ਕੋਸ਼ਿਸ਼ਾਂ ਕਰਦੇ ਨੇ। ਅੱਲਾਹ ਪਾਕ ਨੇ ਛਵੀਆਂ ਪਾਰੇ ਅੰਦਰ ਸੂਰੇ ਅਹਕਾਫ ਦੇ ਅੰਦਰ ਪੰਜ ਨੰਬਰ ਤੰਦਰੇ ਮਸਲਾ ਬਿਆਨ ਫਰਮਾਏ। ਅੱਲਾਹ ਫਰਮਾ ਰਿਹਾ, ਵਮਨ ਅਦਲੂ ਸਲਤਨਤਾਂ ਵਾਲੇ ਬਾਦਸ਼ਾਹੀਆਂ ਵਾਲੇ ਗੁਜ਼ਰੇ, ਜਿਹੜੇ ਇਹ ਕਿਹਾ ਕਰਦੇ ਸਨ ਨਾ ਲੋਕੋ, ਮੈਂ ਰੱਬ
ਕਿਉਂਕਿ ਸਾਰਾ ਲੋਕ ਇੱਕ ਭੇਡ ਚਾਲ ਨੂੰ ਇੱਕ ਪਾਸੇ ਤੁਰੇ ਜਾਣਗੇ, ਭਾਵੇਂ ਖੂਹ ਚ ਗਿਰਦੇ ਜਾਓ ਜਾਂ ਕਾਂਟੇਦਾਰ ਜਾਣੀਆਂ ਵਾਲਾ ਰਸਤਾ ਆ ਜਾਏ। ਚੱਲਦਾ ਜਾ ਰਿਹਾ, ਚੱਲਦਾ ਜਾ ਰਿਹਾ, ਕੁਛ ਹਾਲਾਤ ਦੀ ਨੌਬਤ ਦੇ ਪੇਸ਼ੇ ਨਜ਼ਰ ਮੈਂ ਤੁਹਾਨੂੰ ਧਿਆਨ ਇਹ ਲਾਉਣਾ ਚਾਹੁੰਦਾ, ਬੜੀ ਤਵੱਜੋ ਅੱਲਾ ਵੱਲ ਕਰਾਉਣਾ ਚਾਹੁੰਦਾ, ਅੱਲਾ ਵੱਲ ਲਗਾਉਣ ਮਜ਼ਬੂਰ ਕਰਵਾਉਣਾ ਚਾਹੁੰਦਾ, ਕਿਉਂਕਿ ਸਾਡਾ ਪੇਸ਼ਾ ਇਵੇਂ, ਸਾਡਾ ਸੇਵਾ ਇਵੇਂ, ਸਾਡਾ ਮਦੀਨਾ ਜ਼ਿੰਦਗੀ ਦਾ ਦਸੂਰ ਹਜ਼ਾਰ ਇਵੇਂ। ਮੇਰੀ ਜ਼ਿੰਦਗੀ ਦਾ ਮਕਸਦ ਤੇਰੇ ਜੀ ਸਰਫਰਾਜ਼ੀ, ਕੋਈ ਵੀ ਸਹਾਰਾ ਨਹੀਂ ਹੋਇਆ ਕਰਦਾ, ਅੱਲਾ ਤੇ ਉਹਨਾਂ ਦੀਆਂ ਮੁਸ਼ਕਲਾਂ ਦੂਰ ਫਰਮਾ ਦਿਆ ਕਰਦਾ ਹੈ। ਕੱਲ੍ਹ ਤੋਂ
ਜਦੋਂ
ਤੇ ਮੈਂ ਉਸ ਦੂਲਣ ਦੇ ਨਾਲ ਨਾਲ ਰਿਹਾ ਕਰਦੀ ਸਾਂ, ਨਾਲ ਨਾਲ ਰਿਹਾ ਕਰਦੀ। ਇੱਕ ਦਿਨ ਉਹ ਦੂਲਣ ਜਨਾਬ ਦਰਿਆ ਕਿਨਾਰੇ ਗੁਸਲ ਕਰਨ ਵਾਸਤੇ ਨਹਾਉਣ ਵਾਸਤੇ ਚਲੀ ਜਾਂਦੀ ਹੈ, ਮੈਂ ਨਾਲ ਹੀ ਚਲੀ ਗਈ। ਤਾਂ ਉਹਨੇ ਸੁਰਖ ਮੋਤੀਆਂ ਵਾਲਾ ਹਾਰ ਵਾਲਾ ਸੁਰਖ ਮੋਤੀਆਂ ਵਾਲਾ ਹਾਰ ਜਾਂ ਉਹਦਾ ਬੰਦ ਸੀ ਉਹਨੂੰ ਉਤਾਰ ਕੇ ਦਰਿਆ ਕਿਨਾਰੇ ਰੱਖ ਕੇ ਲੜਕੀ ਨਹਾਉਣ ਲੱਗ ਪਈ, ਗੁਸਲ ਕਰਨ ਲੱਗ ਪਈ। ਅਚਾਨਕ ਅਸਮਾਨ ਤੋਂ ਇਹ ਲਾਈ ਜੀ ਲਾਈ ਉਹਨੇ ਸੁਰਖ ਮੋਤੀਆਂ ਦੇ ਹਾਰ ਨੂੰ ਬੋਝ ਦੀਆਂ ਬੋਟੀਆਂ ਸਮਝ ਕੇ ਆਪਣੇ ਬੰਦਿਆਂ ਦੇ ਅੰਦਰ ਦਬੋਚ ਕੇ ਲੈ ਗਈ। ਮਹਿਰਾਨ ਰਹਿ ਗਈ, ਮੈਂ ਪਰੇਸ਼ਾਨ ਰਹਿ ਗਈ। ਲੜਕੀ ਵਾਪਸ ਆਈ, ਹਾਰ ਕੋਈ ਨਹੀਂ, ਮੇਰੇ ਦਿਲ ਰਾਮ ਲੱਗ ਗਿਆ। ਹਰ ਕੋਈ ਜਨਾਬ ਇੱਧਰ ਉੱਧਰ ਸਾਰੇ ਕੱਪੜੇ ਛਾਣ ਮਾਰੇ, ਇਹਨੇ ਸਾਰਾ ਮਾਜਰਾ ਤੇ ਸਾਰੀਆਂ ਗੱਲਾਂ ਬਾਤਾਂ ਆਪਣੇ ਘਰ ਵਾਲਿਆਂ ਨੂੰ ਆ ਕੇ ਸੁਣਾਈਆਂ ਕਿ ਮੈਂ ਐਸੇ ਤਰ੍ਹਾਂ ਦਰਿਆ ਦੇ ਕਿਨਾਰੇ ਗਈ ਹਾਂ, ਸਿਰਫ ਮੋਤੀਆਂ ਦਾ ਹਾਰ ਉਤਾਰ ਕੇ, ਕੀਮਤੀ ਜਵਾਹਰਾਂ ਦਾ ਹਾਰ ਉਤਾਰ ਕੇ ਰੱਖਿਆ, ਉਹ ਵਾਪਸ ਨਹੀਂ ਮਿਲਿਆ। ਇਹ ਬੀਬੀ ਕੋਲ ਸੀ, ਇਹ ਬੀਬੀ ਇਹਦੇ ਉੱਤੇ ਇਲਾਵਾ ਹੋਰ ਕੋਈ ਮੌਜੂਦ ਕੋਈ ਨਹੀਂ ਸੀ। ਹਾਂ, ਇਲਜ਼ਾਮ ਬਣਦਾ ਵੀ ਸੀ, ਹਾਂ, ਲੇਕਿਨ ਹਜ਼ਰਾਤ ਗੱਲਾਂ ਗੌਰ ਵਾਲੀਆਂ, ਜਨਾਬ ਗੌਰ ਵਾਲੀ ਜੋ ਤੁਹਾਨੂੰ ਮੁਲਾਜ਼ਮ ਕਰਨਾ ਚਾਹੁੰਦਾ, ਬੜੀ ਤਵੱਜੋ ਵਾਲਾ ਵਾ ਗਿਆ, ਬੜੀ ਮਿਹਨਤ ਦੇ ਨਾਲ ਬੁਖਾਰੀ ਤੋਂ ਤਲਾਸ਼ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰਨ ਵਾਸਤੇ ਆਇਆ। ਮੁਸਲਮਾਨੋ, ਗੌਰ ਕਰ ਲਓ, ਤਵੱਜੋ ਫਰਮਾ ਲਓ। ਇਹ ਕਹਿਣ ਲੱਗੀ, ਮੇਰੀ ਤਲਾਸ਼ੀ ਲੈਣ ਲੱਗ ਪਏ, ਜਿਹੜੇ ਕਮਰੇ 'ਚ ਮੈਂ ਰਹਿ ਰਹੀ ਹਾਂ ਉਹ ਵੀ ਖੋਲਿਆ, ਮੇਰੇ ਕੱਪੜੇ ਖੋਲ ਦਿੱਤੇ, ਸਾਰਾ ਮੇਰਾ ਸਮਾਨ ਖੋਲਣ ਤੋਂ ਬਾਅਦ ਅੱਲਾ ਮਾਫ਼ ਕਰੇ, ਮੇਰੇ ਕੱਪੜੇ ਉਤਾਰ ਕੇ ਮੇਰਾ ਸੋਹਣਾ ਜਿਸਮ ਨੰਗਾ ਕਰਕੇ ਮੇਰੀਆਂ ਤਲਾਸ਼ੀਆਂ ਲੈਣ ਲੱਗ ਪਏ। ਮੈਂ ਇੰਨੀ ਰੋਈ, ਇੰਨੀ ਰੋਈ, ਮੈਂ ਆਪਣੇ ਅੱਲਾ ਦੇ ਸਾਹਮਣੇ ਇੰਨੀਆਂ ਕੀ ਰਜ਼ਾ ਕਰੀਆਂ, ਜ਼ਾਰੀਆਂ ਕੀਤੀਆਂ, ਲੇਕਿਨ ਹਾਰ ਲੱਭਦਾ ਕੋਈ ਨਹੀਂ। ਸਿਰਫ ਮੋਤੀਆਂ ਵਾਲਾ ਹਾਰ, ਜਿਹੜਾ ਮੁਸ਼ਕਲ ਆ ਗਈ, ਅਜ਼ਮਾਇਸ਼ਾਂ ਗਈ, ਇਮਤਿਹਾਨ ਆ ਗਿਆ, ਧੋਖਾ ਗਈ, ਮੁਸੀਬਤ ਆ ਗਈ, ਹਾਰ ਕਿਸੇ ਦਾ ਏ ਅਜ਼ਮਾਇਸ਼ ਕਿਸੇ ਦੇ ਆ ਗਈ। ਮੁਸਲਮਾਨ ਨੂੰ ਇਹ ਕਹਿੰਦੀ ਹੈ, ਇਸੇ ਤਰ੍ਹਾਂ ਇਹਨਾਂ ਘਰ ਵਾਲਿਆਂ ਨੇ ਮੇਰਾ ਮੇਰੀਆਂ ਤਲਾਸ਼ੀਆਂ ਲਈ ਤੇਰੇ ਲੱਭਦੇ ਰਹੇ, ਹਾਰ ਨਹੀਂ ਲੱਭਿਆ। ਇੱਧਰ ਲੋਕੋ, ਮੈਂ ਐਵੇਂ ਹੀ ਆਪਣੇ ਖਿਆਲਾਂ ਦੇ ਅੰਦਰ, ਮੈਂ ਆਪਣੇ ਖਿਆਲਾਂ ਦੇ ਅੰਦਰ ਚੁੱਪ ਚੁੱਪ ਦੀ ਦੁਨੀਆਂ ਅੰਦਰ ਰਹਿ ਕੇ ਮੈਂ ਕਿਹਾ, ਸੁਣਿਆ ਕੋਈ ਮਾਲਕ ਏ ਕਾਇਨਾਤ ਨੂੰ ਬਣਾਉਣ ਵਾਲਾ, ਮੈਨੂੰ ਪਤਾ ਹੈ ਲੋਕ ਦੱਸਦੇ ਨੇ ਕੋਈ ਕਾਇਨਾਤ ਨੂੰ ਬਣਾਉਣ ਵਾਲਾ ਵੀ ਇਹ ਚਲਾਉਣ ਵਾਲਾ ਵੀ ਹੈ। ਬੀਬੀ ਕਹਿੰਦੀ, ਮੈਂ ਉਹ ਜੀ ਕਹਿ ਛੱਡਿਆ, ਮੇਰੇ ਮੌਲਾ ਮੈਂ ਤੈਨੂੰ ਜਾਣਦੀ ਤੇ ਕੋਈ ਨਹੀਂ, ਪਹਿਚਾਣਦੀ ਤੇ ਕੋਈ ਨਹੀਂ, ਲੇਕਿਨ ਮੇਰੇ ਮੌਲਾ ਮੇਰੀ ਇੱਜ਼ਤ ਆ ਵਰਤੀ, ਜੇ ਹਾਰ ਵਾਪਸ ਆ ਜਾਏ, ਹਾਰ ਵਾਪਸ ਆ ਜਾਏ। ਇਹ ਬੀਬੀ ਕਹਿੰਦੀ, ਇਹ ਮਨ ਲਾ ਕੋਲ ਦੁਆਵਾਂ ਕਰਦੀ ਨਹੀਂ, ਅੱਲਾ ਨੂੰ ਪੁਕਾਰਦੀ ਨਹੀਂ, ਅੱਲਾ ਦੇ ਸਾਹਮਣੇ ਅਰਦਾਸ ਕਰਦੀ ਨਹੀਂ, ਆਪਣੀ ਮੁਸ਼ਕਲ ਬਾਰਗਾਹ ਦੇ ਅੰਦਰ ਪੇਸ਼ ਕਰਦੀ ਨਹੀਂ। ਅਚਾਨਕ ਇਹਨਾਂ ਘਰ ਵਾਲਿਆਂ ਨੇ ਮੇਰੇ ਦੀ ਇਹ ਵੀ ਸ਼ਬਦੀ ਕਰ ਛੱਡੀ, ਇਹ ਵੀ ਸ਼ਬਦੀ ਕਰ ਦਿੱਤੀ, ਮੈਨੂੰ ਘਰੇ ਧਰੋ ਕੇ ਲਾਲਾ ਭਦਰ ਕਰਨ ਤੇ ਮਜਬੂਰ ਕਰ ਦਿੱਤਾ ਗਿਆ ਇਹਨਾਂ। ਜਦੋਂ ਮੈਂ ਅੱਲਾ ਕੋਲੋਂ ਮੰਗਦੀ ਨਹੀਂ, ਅੱਲਾ ਕੋਲੋਂ ਮੰਗਦੀ ਨਹੀਂ, ਇਹਨਾਂ ਮੇਰੀ ਇੱਜ਼ਤ ਵੀ ਤਾਰ ਤਾਰ ਕਰ ਛੱਡੀ ਹੈ। ਅੱਲਾ ਹੋਰ ਦੇ ਕੁਝ ਵੀ ਨਹੀਂ ਬਗਿਆ, ਬਚਿਆ ਅੱਲਾ ਮੋਤੀਆਂ ਵਾਲਾ ਹਾਰ ਵਾਪਸ ਚਾਹੀਦਾ ਹੈ। ਇਹ ਬੀਬੀ ਕਹਿੰਦੀ, ਅੰਮਾ ਜਾਨ, ਅਚਾਨਕ ਮੈਂ ਵੇਖਿਆ ਆਸਮਾਨ ਤੋਂ ਉੜਦੀ ਉੜਦੀ ਆਈ ਹੈ, ਉਹਦੇ ਮੂੰਹ ਦੇ ਅੰਦਰ ਉਹੀ ਸੁਰਖ ਮੋਤੀਆਂ ਵਾਲਾ ਹਾਰ ਹੈ। ਇਹ ਘਰ ਦੇ ਉੱਤੋਂ ਗੁਜ਼ਰਨ ਲੱਗੀ, ਗੁਜ਼ਰਦੀ ਗੁਜ਼ਰਦੀ ਸੁਰਖ ਮੋਤੀਆਂ ਵਾਲਾ ਹਾਰ ਸੁੱਟ ਕੇ ਤੇ ਆਪ ਆਪਣਾ ਰਸਤਾ ਨਾਪ ਲੈਂਦੀ ਹੈ। ਇਹ ਉਹੀ ਹਾਰ, ਉਹੀ ਸੁਰਖ ਮੋਤੀਆਂ ਵਾਲਾ ਸੁੱਟ ਕੇ ਵਾਪਸ ਚਲੀ ਗਈ। ਘਰ ਵਾਲੇ ਤੇਰੀ ਪੈਰੀ ਪੈਰ ਜਾਂਦੇ ਨੇ, ਮੇਰੇ ਕੋਲ ਮਾਫ਼ੀਆਂ ਮੰਗਦੇ ਨੇ, ਬੀਬੀ ਤੂੰ ਮੁਸਾਫ਼ਰਾਂ ਤੇ ਤੇਰਾ ਜ਼ੁਲਮ ਕੀਤੇ ਨੇ। ਕਹਿ ਲੱਗੀ, ਹੁਣ ਜ਼ੁਲਮ ਹੋਇਆ ਜਾਂ ਜੋ ਵੀ ਹੋਇਆ, ਮੈਂ ਤੁਹਾਡੇ ਕੋਲ ਕੋਈ ਨਹੀਂ ਰਹਿਣਾ। ਅਚਾਨਕ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਮਦੀਨਾ ਪਾਕ ਦਾ ਮੁਸਾਫਰਾਂ ਦਾ ਕਾਫਲਾ ਆਇਆ। ਇਸ ਕਾਫਲੇ ਵਾਲਿਆਂ ਦੇ ਨਾਲ ਬੀਬੀ ਜਲਦੀ ਜਲਦੀ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਕੋਲ ਮਦੀਨਾ ਪਾਕ ਪਹੁੰਚਦੀ ਹੈ ਤੇ ਜਾ ਕੇ ਅਰਦਾ ਕਰਦੀ ਹੈ, ਮਬੂ ਜੀ ਮੈਨੂੰ ਆਪਣੀ ਗੁਲਾਮ ਬਣਾ ਲਓ, ਮੈਨੂੰ ਆਪਣੇ ਬਰਕਤ ਦੇ ਜਨਾਬ ਕਰਵਾਲਿਆਂ ਦੇ ਅੰਦਰ ਸ਼ਾਮਲ ਫਰਮਾ ਲਓ, ਆਪਣੇ ਸਾਹਬਾਂ ਦੇ ਅੰਦਰ ਸ਼ਾਮਲ ਫਰਮਾ ਲਓ। ਬੀਬੀ ਕਿਹੜੀ ਕਿਹੜੀਆਂ ਗੱਲਾਂ ਕਰਨਾ ਚਾਹੁੰਦੀ ਹੈ, ਤਾਂ ਜੇ ਰੋਜ਼ ਰੋਜ਼ ਹੀ ਕੋਈ ਗੱਲ ਕਰਿਆ ਕਰਦੀ। ਭਾਈ ਸਾਡਾ ਇਮਾਨ ਕੀ ਹੈ, ਕਿਵੇਂ ਤਾਰਿਆਂ ਦੇ ਬਲਦੇ ਨੇ, ਕਿਵੇਂ ਤਾਰਿਆਂ ਦੇ ਅੱਲਾ
ਦੇਵਿਆਂ ਨੂੰ ਕੌਣ ਪੁੱਛਦਾ ਹੈ? ਪੁੱਛਣ ਵਾਲਾ ਸਾਰੀਆਂ ਟੈਕਨੋਲੋਜੀਆਂ, ਸਾਰੀਆਂ ਜਿੱਤਾਂ, ਸਾਰੇ ਪਿਆਰੇ, ਸਾਰਾ ਕੁਛ, ਬੜੇ ਬੜੇ ਦਾਅਵੇ ਰੱਬ ਨੇ ਮੂੰਹ ਦੇ ਮੂੰਹ ਨਹੀਂ ਕਰਕੇ ਰੱਖੇ। ਬੰਦੇ ਯਕੀਨ ਕਰੋ ਵਿਫਾਰੀ ਬੜੇ ਗਏ ਸਨ, ਬੰਦਿਆਂ ਨੂੰ ਆਪਣੇ ਤੇ ਮਾਣ ਹੀ ਬਣਾ ਲਿਆ। ਅਸੀਂ ਅਸੀਂ ਕੀ ਆ, ਸਾਡੇ ਵੀ ਉਹ ਪੜ੍ਹ ਨਹੀਂ ਮਾਰ ਸਕਦਾ। ਰੱਬ ਨੇ ਕਿਹਾ ਖਲੋ ਜਾਓ, ਸਾਰੇ ਸਰੈਂਡਰ ਹੋ ਜਾਓ, ਅੰਡਰ ਗਰਾਊਂਡ ਲੱਗ ਜਾਓ। ਮੈਂ ਫੁਲਾਮਾ ਦੇ ਉੱਤੇ ਵੀ ਤੁਹਾਡਾ ਦਾਖਲਾ ਬੰਦ ਕਰ ਦਿਆਂਗਾ। ਕਿੱਦਾਂ ਕਿ ਨਹੀਂ ਰੱਬ ਨੇ ਕੀਤਾ ਕਿ ਨਹੀਂ? ਸਾਰੀਆਂ ਟੈਕਨੋਲੋਜੀਆਂ ਰੱਬ ਨੇ ਫੇਲ ਕਰਕੇ ਰੱਖ ਦਿੱਤੀਆਂ। ਇੱਥੇ ਸਾਰੋ ਤੁਹਾਨੂੰ ਜ਼ਮੀਨ ਤੇ ਲੈ ਕੇ ਆਪਣੀ ਇਬਾਦਤ ਵਾਸਤੇ ਬਣਾਇਆ ਹੈ। ਕਿਵੇਂ ਤਾਰਿਆਂ ਦੇ ਅੱਲਾ ਨੇ ਨਗੀਨੇ ਜੜੇ ਨੇ, وسلام على المرسلين والحمد لله رب العالمين.